ਸਤਿ ਸ਼੍ਰੀ ਅਕਾਲ ਜੀ, ਮੈਂ ਹੈਪੀ ਸਿੰਗਲਾ, ਤੁਸੀਂ ਜੁੜ ਚੁੱਕੇ ਹੋ ਪਹਿਰੇਦਾਰ ਭਾਰਤ ਨਿਊਜ਼ ਨਾਲ। 2 ਦਿਨ ਪਹਿਲਾਂ ਸਿਰਸਾ ਜ਼ਿਲ੍ਹੇ ਦੇ ਪਿੰਡ ਝੋੜ ਅਰੋਹੀ ਵਿਖੇ ਇੱਕ ਹਰਿਆਣਾ ਕਿਸਾਨ ਮੰਚ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਇੱਕ 12 ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੀ ਕਾਰਿਆਕਰਨੀ ਦਾ ਪ੍ਰਧਾਨ ਬਾਬਾ ਗੁਰਦੀਪ ਸਿੰਘ ਝਿੜੀ ਨੂੰ ਬਣਾਇਆ ਗਿਆ, ਕਿਉਂਕਿ ਕਾਫੀ ਸਮੇਂ ਤੋਂ ਦੇਖਿਆ ਜਾ ਰਿਹਾ ਸੀ ਕਿ ਹਰਿਆਣਾ ਕਿਸਾਨ ਮੰਚ ਬਿਲਕੁਲ ਸਲੋ ਚੱਲ ਰਿਹਾ ਸੀ ਅਤੇ ਉਹਨਾਂ ਦੀ ਕੋਈ ਵੀ ਗਤੀਵਿਧੀ ਨਹੀਂ ਦਿਖਾਈ ਦੇ ਰਹੀ ਸੀ, ਜਿਸ ਦਾ ਕਾਰਨ ਇਹ ਸੀ ਕਿ ਜੋ ਹਰਿਆਣਾ ਕਿਸਾਨ ਮੰਚ ਦੇ ਪ੍ਰਧਾਨ ਨੇ ਪ੍ਰਹਲਾਦ ਸਿੰਘ ਭਾਰੂ ਖੇੜਾ, ਉਹਨਾਂ ਕਾਫੀ ਬਿਮਾਰੀ ਦੇ ਵਿੱਚ ਚੱਲ ਰਹੇ ਨੇ, ਉਹਨਾਂ 'ਤੇ ਇੱਕ ਹਮਲਾ ਹੋਇਆ ਜਿਸ ਦੇ ਦੌਰਾਨ ਉਹ ਕਾਰਿਆਭਾਰ ਦੀ ਜ਼ਿੰਮੇਦਾਰੀ ਨਹੀਂ ਸੰਭਾਲ ਸਕਦੇ ਅਤੇ ਉਸ ਦੀ ਅਧਿਆਕਸ਼ਾ ਕੀਤੀ ਝੋੜ ਰੋਹੀ ਦੇ ਪੂਰਵ ਸਰਪੰਚ ਸਰਦਾਰ ਨਛੱਤਰ ਸਿੰਘ ਜੀ ਨੇ। ਉਹਨਾਂ ਨੇ ਮੈਂਬਰੀ ਦਾ ਗਠਨ ਕੀਤਾ ਅਤੇ ਜੋ ਜ਼ਿੰਮੇਵਾਰੀਆਂ ਸਨ ਸੰਭਾਲੀਆਂ ਗਈਆਂ ਸਨ। ਲੇਕਿਨ ਅੱਜ ਸਵੇਰ ਤੋਂ ਹੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਇੱਕ ਅਖਬਾਰਾਂ ਦੇ ਵਿੱਚ ਖਬਰਾਂ ਛਪ ਰਹੀਆਂ ਨੇ ਕਿ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਸੀ ਕਿ SP ਅਤੇ DC ਦਾ ਘਿਰਾਵ ਹੋਊਗਾ ਅਗਰ ਪ੍ਰਹਲਾਦ ਸਿੰਘ ਭਾਰੂ ਖੇੜਾ ਦੇ ਹਮਲਾਵਰਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਤਾਂ ਸਾਡੇ ਨਾਲ ਮੌਜੂਦ ਨੇ ਸਰਦਾਰ ਨਛੱਤਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਉਸ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ ਸੀ ਅਤੇ ਇਸ ਫੈਸਲੇ ਨਾਲ ਉਹ ਕਿੰਨਾ ਕੁ ਸਹਿਮਤ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਬਾ ਜੀ, ਇੱਕ ਮੀਟਿੰਗ ਹੋਈ ਸੀ ਝੋੜ ਰੋਹੀ ਪਿੰਡ ਦੇ ਵਿੱਚ, ਉਸ ਦੇ ਵਿੱਚ ਕੀ ਫੈਸਲੇ ਲਏ ਗਏ ਸਨ? ਹਾਂ ਉਹ ਬੇਟਾ ਮੀਟਿੰਗ ਹੋਈ ਸੀ, 25 ਪਿੰਡਾਂ ਦੇ ਬੰਦੇ ਇਕੱਠੇ ਹੋਏ ਸੀ, ਉਹ ਮੇਰੀ ਅਧਿਆਕਸ਼ਤਾ ਦੇ ਅੰਦਰ ਹੋਈ। ਉਹਦੇ ਵਿੱਚ ਜਿਹੜੇ 25 ਪਿੰਡਾਂ ਦੇ ਬੰਦੇ ਇਕੱਠੇ ਹੋਏ ਸੀ, ਉੱਥੇ ਗੱਲ ਇਹ ਉੱਠੀ ਸੀ ਵੀ ਜਿਹੜਾ ਭਾਰੂ ਖੇੜਾ ਹੈ ਉਹਦੇ ਚੋਟਾਂ ਲੱਗ ਗਈਆਂ ਹਨ। ਚੋਟਾਂ ਲੱਗਣ ਦੇ ਕਾਰਨ ਉਹ ਜਿਹੜਾ ਹਰਿਆਣਾ ਕਿਸਾਨ ਮੰਚ ਦੀਆਂ ਗਤੀਵਿਧੀਆਂ ਤੋਂ ਮਤਲਬ ਉਹ ਖਲਾ ਆ ਗਿਆ। ਇਸ ਵਾਸਤੇ ਉਹਦਾ ਕੰਮ ਚਲਾਉਣ ਵਾਸਤੇ ਮੈਨੂੰ ਉਸ ਦੇ ਵਿੱਚ ਵਿਚਾਰ ਵਟਾਂਦਰਾ ਹੋਇਆ। ਸਾਰੇ ਜਿੰਨੇ ਪੱਖ ਸੀ ਉਹਨਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਮੈਂ ਆਪਣੇ ਵੱਲੋਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਵੀ ਇਹ ਜਿਹੜਾ ਜਿੰਨਾ ਚਿਰ ਮਤਲਬ ਉਹ ਤੰਦਰੁਸਤ ਨਹੀਂ ਹੋ ਜਾਂਦਾ ਉਹਨਾਂ ਚਿਰ ਉਹਦੀ ਥਾਂ ਦੇ ਉੱਤੇ ਜਿਹੜਾ ਉਪ ਪ੍ਰਧਾਨ ਹੈ ਉਹਨੂੰ ਕਾਰਿਆਕਾਰੀ ਪ੍ਰਧਾਨ ਬਣਾਇਆ ਜਾਵੇ ਅਤੇ ਪ੍ਰਧਾਨ ਹੈ ਜਿਹੜਾ ਉਹ ਭਾਰੂ ਖੜੇ ਰਹੂਗਾ। ਅਤੇ ਉਹ ਉਹਨਾਂ ਨੇ ਇਸ ਗੱਲ ਨਾਲ ਸਾਰੇ ਸਹਿਮਤ ਹੋਏ। ਗੁਰਦੀਪ ਸਿੰਘ ਝਿੜੀ ਨੂੰ ਉਪ ਪ੍ਰਧਾਨ ਸੀ, ਉਹਨੂੰ ਕਾਰਿਆਕਾਰੀ ਪ੍ਰਧਾਨ ਥਾਪਿਆ ਗਿਆ। ਉਸ ਤੋਂ ਬਾਅਦ ਬਾਕੀ ਇਹ ਗੱਲ ਉੱਠੀ ਵੀ ਕੁਛ ਬੰਦੇ ਜੀ ਇਸ ਜਿਹੜੇ ਕੋਈ ਜ਼ਿਲ੍ਹਾ ਅਧਿਆਕਸ਼ ਜਾਂ ਮਤਲਬ ਹਲਕੇ ਦੇ ਉਹ ਸੀਗੇ ਉਹ ਕੰਮ ਕਰਨਾ ਛੱਡ ਗਏ ਨੇ, ਤੇ ਮੈਂ ਉੱਥੇ ਇਹ ਕਿਹਾ ਵੀ ਜਿਹੜੇ ਤਾਂ ਕੰਮ ਕਰਦੇ ਨਾ ਉਹ ਤਾਂ ਉਹ ਕੰਮ ਉਹ ਉਸੇ ਤਰ੍ਹਾਂ ਹੀ ਕਰਦੇ ਰਹਿਣ, ਜਿਹੜੇ ਨਹੀਂ ਛੱਡ ਗਏ ਨਾ ਤੇ ਤੁਸੀਂ ਉਹਨਾਂ ਦੇ ਥਾਂ ਤੇ ਜਿਹੜੇ ਕੰਮ ਕਰਨ ਦੇ ਲਾਇਕ ਨੇ ਉਹਨਾਂ ਬੰਦਿਆਂ ਨੂੰ ਉਹ ਕਰਕੇ ਇੱਕ ਉਹ 12 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਇਸ ਵਾਸਤੇ ਵੀ ਉਹ ਉਸੇ ਤਰ੍ਹਾਂ ਗਤੀਵਿਧੀਆਂ ਨੂੰ ਚਲਾਵੇ। ਠੀਕ ਹੈ ਜੀ। ਅੱਛਾ ਉਹਦੇ ਵਿੱਚ ਕੀ ਅਖਬਾਰਾਂ ਦੇ ਵਿੱਚ ਮੁੱਦਾ ਬਣ ਰਿਹਾ, ਅੱਜ ਖਬਰਾਂ ਛਪ ਰਹੀਆਂ ਨੇ ਕਿ SPDC ਦਾ ਘਿਰਾਵ ਕੀਤਾ ਜਾਵੇਗਾ, 25 ਪਿੰਡਾਂ ਨੇ ਫੈਸਲਾ ਲਿਆ, ਉਸ ਚੀਜ਼ ਤੋਂ ਤੁਸੀਂ ਕਿੰਨੇ ਕੁ ਸਹਿਮਤ ਹੋ? ਨਹੀਂ, ਜਿਹੜੀ ਇਹ ਗੱਲ ਉੱਥੇ ਜ਼ਰੂਰ ਆਈ ਹੈ, 25 ਪਿੰਡਾਂ ਦਾ ਜਿਹੜਾ ਇਕੱਠ ਹੋਇਆ ਉਹਦੇ ਵਿੱਚ ਇਹ ਗੱਲ ਜ਼ਰੂਰ ਆਈ ਹੈ ਵੀ ਜਿਹੜਾ ਮਤਲਬ ਭਾਰੂ ਖੇੜਾ ਹੈ ਉਸ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ, ਪਰ ਉੱਥੇ ਘਰਾਵ ਦੀ ਜਾਂ DC ਦੇ ਉਸਦੀ ਕੋਈ ਗੱਲ ਨਹੀਂ ਆਈ। ਉਹ ਇਹ ਗੱਲ ਜ਼ਰੂਰ ਆਈ ਹੈ ਵੀ ਜਿਹੜੀ ਇਹ ਕਮੇਟੀ ਗਠਨ ਕੀਤੀ ਗਈ ਹੈ ਅਤੇ ਪ੍ਰਧਾਨ ਬਣਾਇਆ ਗੁਰਦੀਪ ਸਿੰਘ ਨੂੰ, ਇਹਦੇ ਬਾਰੇ ਉਹਨਾਂ ਨੇ ਵਿਚਾਰ ਕਰਨਾ, ਪਰ ਉਹ ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਨਾ ਤਾਂ ਮੈਂ ਉਸਦਾ ਪਦ ਅਧਿਕਾਰੀ ਹਾਂ, ਮੈਂ ਨਾ ਕੋਈ ਮੈਂਬਰ ਪਦਕ ਅਧਿਕਾਰੀ ਹਾਂ, ਮੈਂ ਕਿਸਾਨ ਹੋਣ ਦੇ ਨਾਤੇ ਉਸ ਨੂੰ ਉਹ ਜ਼ਰੂਰ ਕਰਦਾ। ਇਸ ਵਾਸਤੇ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਮੀਟਿੰਗ ਰੱਖੀ, ਮੈਨੂੰ ਕਿਵੇਂ ਵੀ ਪਰਮਾਤਮਾ ਜਾਣੇ ਉਹਨਾਂ ਨੇ ਸਿਆਣਾ ਸਮਝਦਾਰ ਕਰਕੇ ਜਾਂ ਕਿਵੇਂ ਵੀ ਕਰਕੇ ਮੈਨੂੰ ਉਹਦਾ ਅਧਿਆਕਸ਼ ਲੈ ਲਿਆ। ਮੈਂ ਜਿਹੜਾ ਆਪਦਾ ਜਿਹੜਾ ਮੇਰਾ ਮਤਲਬ ਜ਼ਿੰਮੇਵਾਰੀ ਸੀ ਮੈਂ ਉਹਨੂੰ ਆਪਣੇ ਇਮਾਨਦਾਰਾਂ ਠੀਕ ਨਿਭਾਇਆ, ਪਰ ਮੈਂ ਜਿਹੜੀ ਘਰਾਓ ਵਾਲੀ ਜਾਂ ਇਸ ਤਰ੍ਹਾਂ ਦੀ ਗੱਲ ਇਹ ਮੇਰੇ ਵੱਲੋਂ ਨਹੀਂ ਕੀਤੀ ਗਈ, ਇਹ ਨਾ ਹੀ ਮੇਰਾ ਇਹ ਕੰਮ ਹੈ, ਕਿਉਂਕਿ ਇਹ ਕੰਮ ਤਾਂ ਹੈ ਪ੍ਰਧਾਨ ਦਾ ਜਾਂ ਉਸ 12 ਮੈਂਬਰੀ ਕਮੇਟੀ ਦਾ, ਇਹ ਜੋ ਕੁਛ ਜੇ ਕੋਈ ਉਹ ਹੋਇਆ ਮੇਰੇ ਵੱਲੋਂ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ। ਸਾਡੇ ਨਾਲ ਮੌਜੂਦ ਸਨ ਸਰਦਾਰ ਨਛੱਤਰ ਸਿੰਘ ਜੀ,
जिन्हां ने पूरे विस्तार पूर्वक दस्या गया कि पिंड चोरड रोही दे विच जो मीटिंग हुई है वह हरियाणा किसान मंच नूं अगे लैके जाण लई हुई है, क्योंकि एक बार बिल्कुल कम लेबल ते आ चुकिया सी अते जो हलचल है वह बिल्कुल बंद हो चुकी सी। बाकी SP DCP दे घेराव दा वह खंडन करते हैं कि उन्हां वल्लों इह जी कोई बयानबाजी जारी नहीं की गई है, यह मंच का फैसला है। हुण कार्यकारिणी दे जो प्रधान की जिम्मेदारी है वह बाबा गुरदीप सिंह झिड़ी नूं दित्ती गई है, हुण उन्हां तों जानकारी हासिल करांगे कि हरियाणा किसान मंच वल्लों कहराव हुंदा है या नहीं। फिलहाल नछत्तर सिंह इस बयान का खंडन करते हैं, उन्हां दा यह भी कहना है कि उन्हां नूं कोई अखबार वल्लों कोई भी प्रेस नोट नहीं दिता गया। अगे की अपडेट रहिंदी है, अपडेट लई जुड़े रहो पहरेदार भारत न्यूज़। धन्यवाद।